ਕੀ ਕਦੇ-ਕਦੇ ਤੁਹਾਡੀ ਵੀ ਨੀਂਦ ਪੂਰੀ ਨਹੀਂ ਹੁੰਦੀ ਕਿਉਂਕਿ ਨਾਲ ਸੁੱਤਾ ਬੰਦਾ ਕੁਰਾੜੇ ਮਾਰਦਾ ਰਿਹਾ। ਇਹ ਜ਼ਰੂਰੀ ਨਹੀਂ ਹੈ ਕਿ ਕੁਰਾੜਿਆਂ ਦਾ ਮਤਲਬ ਡੂੰਗੀ ਤੇ ਚੰਗੀ ਨੀਂਦ ਹੋਵੇ। ਕਈ ਲੋਕ ਇਹ ਵੀ ਸੋਚਦੇ ਨੇ ਕਿ ਮੈਨੂੰ ਕੁਰਾੜੇ ਆਉਣ ਨਾਲ ਦੂਜੇ ਦੀ ਨੀਂਦ ਖਰਾਬ ਹੋਈ ਤਾਂ ਕੀ ਹੋਇਆ। ਪਰ ਜੇ ਤੁਹਾਨੂੰ ਕੁਰਾੜੇ ਆ ਰਹੇ ਨੇ ਤਾਂ ਇਹ ਤੁਹਾਡੀ ਸਿਹਤ ਬਾਰੇ ਵੀ ਬਹੁਤ ਕੁਝ ਦੱਸ ਸਕਦਾ ਹੈ। ਕੀ ਇਹ ਕਿਸੇ ਵੱਡੇ ਮੁਸ਼ਕਿਲ ਦਾ ਸਾਈਨ ਵੀ ਹੋ ਸਕਦੇ ਨੇ? ਪਰ ਇਸ ਸਭ ਤੋਂ ਪਹਿਲਾਂ ਇਹ ਜਾਣ ਲਈਏ ਕਿ ਕੁਰਾੜੇ ਆਉਂਦੇ ਕਿਉਂ ਨੇ। डॉक्टर तो ही जान लो। कॉमन प्रॉब्लम है स्नोरिंग की। जब आप सोते हैं तो मसल्स आपके वीक हो जाते हैं, थोड़े लूज हो जाते हैं, मसल्स आपके रिलैक्स हो जाते हैं और जो अंदर सांस की जो नली होती है पतला हो जाता है, छोटा हो जाता है। आप अंदर सांस खींचते हैं तो थोड़ा सा ऑब्स्ट्रक्शन होता है और उससे जो है वाइब्रेशन आ जाता है। कई लेवल्स पे हो सकता है। नाक और मुंह के बीच में जो थोड़ा वाइब्रेशन आ जाए तो उससे स्नोरिंग आ जाती है। जैसे लोग ओल्ड होते हैं थोड़ी प्रॉब्लम बढ़ जाती है, वैसे वेट ज्यादा हो तो भी प्रॉब्लम बढ़ जाती है। ओवरवेट या लैक ऑफ फिटनेस से तो ये ज्यादा होना ही है। ਡਾਕਟਰ ਦੱਸਦੇ ਨੇ ਕਿ ਇੱਕ ਹੁੰਦੇ ਨੇ ਨਾਰਮਲ ਯਾਨੀ ਆਮ ਕੁਰਾੜੇ, ਮਤਲਬ ਕਿ ਹਰ ਕੁਰਾੜੇ ਦੇ ਵਿੱਚ ਇੱਕ ਫਿਕਸਡ ਗੈਪ ਹੋ ਸਕਦਾ ਹੈ। ਕੁਰਾੜਿਆਂ ਵਿੱਚ ਇੱਕ ਰਿਦਮ ਹੋ ਸਕਦਾ ਹੈ। ਬਹੁਤ ਵਾਰ ਜ਼ੋਰ ਨਾਲ ਆਉਣ ਵਾਲੇ ਕੁਰਾੜਿਆਂ ਨੂੰ ਸਲੀਪ ਐਪਨੀਆ ਨਾਲ ਜੋੜ ਕੇ ਵੇਖਿਆ ਗਿਆ ਹੈ। ਇਸ ਵਿੱਚ ਨੀਂਦ ਦੌਰਾਨ ਇਨਸਾਨ ਸਾਹ ਲੈਣਾ ਬੰਦ ਕਰ ਸਕਦਾ ਹੈ ਕੁਝ ਪਲਾਂ ਵਾਸਤੇ। ਇਸ ਵਿੱਚ ਹੁੰਦਾ ਇਹ ਹੈ ਕਿ ਇਨਸਾਨ ਅਚਾਨਕ ਉੱਠਦਾ ਹੈ ਸਾਹ ਲੈਣ ਲਈ। ਇਸ ਦਾ ਮਤਲਬ ਹੈ ਦਿਮਾਗ ਵਿੱਚ ਆਕਸੀਜਨ ਨਹੀਂ ਪਹੁੰਚਦੀ। ਇਸ ਦੇ ਕਾਰਨ ਬ੍ਰੇਨ ਸਟ੍ਰੋਕ, ਦਿਲ ਦਾ ਦੌਰਾ, ਡਿਮੈਂਸ਼ੀਆ, ਸਿਰ ਦਰਦ, ਮੂਡ ਚੇਂਜ ਤੇ ਤੁਹਾਡੀ ਯਾਦਾਸ਼ਤ ਤੇ ਵੀ ਅਸਰ ਪੈ ਸਕਦਾ ਹੈ। ਆਬਸਟਰਕਟਿਵ ਸਲੀਪ ਐਪਨੀਆ, ਜਿਸ ਨੂੰ OSA ਵੀ ਕਿਹਾ ਜਾਂਦਾ ਹੈ, ਉਸ ਦਾ ਇੱਕ ਨਾਰਮਲ ਸਾਈਨ ਹੈ ਜ਼ੋਰ ਦੀ ਕੁਰਾੜੇ ਲੈਣਾ। ऑब्स्ट्रक्टिव स्लीप एपनिया, सांस रुकता भी है सोते सोते, बॉडी में स्ट्रेस हार्मोन्स बढ़ जाते हैं और उस वजह से जो है लोगों में ब्लड प्रेशर आ सकता है, हार्ट इलनेस आ सकती है, नींद टूटती रहती है बिकॉज सांस पूरा नहीं आता तो फिर लोगों की नींद पूरी नहीं होती है। नींद पूरी नहीं होती है तो दिन में अलर्टनेस कम हो जाती है। ਜਿੱਥੋਂ ਤੱਕ ਕੁਰਾੜਿਆਂ ਦੀ ਗੱਲ ਹੈ ਤਾਂ ਜੋ ਬਹੁਤ ਮਾਇਨੇ ਰੱਖਦਾ ਹੈ ਉਹ ਹੈ ਤੁਹਾਡਾ ਲਾਈਫ ਸਟਾਈਲ, ਯਾਨੀ ਰਹਿਣ ਸਹਿਣ, ਤੁਹਾਡੀ એનર્ਜੀ ਲੈਵਲ, ਤੁਹਾਡਾ ਭਾਰ ਤੇ ਤੁਹਾਡੀ ਉਮਰ। ਜੇਕਰ ਤੁਸੀਂ ਕੁਰਾੜਿਆਂ ਨੂੰ ਘਟਾਉਣਾ ਚਾਹੁੰਦੇ ਹੋ ਤਾਂ ਦਿਨ ਦਾ ਇੱਕ ਰੁਟੀਨ ਫੋਲੋ ਕਰੋ। ਸਿਗਰਟ ਪੀਣ ਤੇ ਸ਼ਰਾਬ ਤੋਂ ਦੂਰੀ ਬਣਾ ਕੇ ਰੱਖੋ। ਕੁਝ ਅਜਿਹੀਆਂ ਦਵਾਈਆਂ ਹੁੰਦੀਆਂ ਨੇ ਜੋ ਕੁਰਾੜਿਆਂ ਨੂੰ ਵਧਾ ਸਕਦੀਆਂ ਨੇ ਤੇ ਕੁਝ ਦਵਾਈਆਂ ਕੁਰਾੜੇ ਘਟਾ ਸਕਦੀਆਂ ਨੇ। ਤਾਂ ਡਾਕਟਰ ਨਾਲ ਗੱਲ ਕਰ ਲਵੋ। ਆਪਣੇ ਭਾਰ ਨੂੰ ਜ਼ਰੂਰ ਕੰਟਰੋਲ ਕਰੋ ਅਤੇ ਆਪਣੇ ਨੱਕ ਨੂੰ ਸਾਫ਼ ਰੱਖੋ। ਤੁਸੀਂ ਕਿਸ ਪੋਜੀਸ਼ਨ ਵਿੱਚ ਸੌਂ ਰਹੇ ਹੋ ਉਹ ਬਹੁਤ ਮਾਇਨੇ ਰੱਖਦਾ ਹੈ। ਜੇਕਰ ਤੁਸੀਂ ਸਿੱਧੇ ਪਿੱਠ ਦੇ ਭਾਰ ਸੌਂ ਜਾਂਦੇ ਹੋ ਤਾਂ ਤੁਹਾਡੀ ਜੀਭ ਤੇ ਠੋਡੀ ਦੇ ਹੇਠਾਂ ਜੋ ਮਾਸਪੇਸ਼ੀਆਂ ਨੇ 에ਅਰਵੇ ਵਿੱਚ ਰੁਕਾਵਟ ਬਣ ਸਕਦੀਆਂ ਨੇ। ਤਾਂ ਜੇਕਰ ਤੁਸੀਂ ਕੁਰਾੜੇ ਘਟਾਉਣਾ ਚਾਹੁੰਦੇ ਹੋ ਤਾਂ ਇੱਕ ਪਾਸੇ ਕਰਵਟ ਲੈ ਕੇ ਸੌਵੋ ਤੇ ਪਾਸੇ ਬਦਲਦੇ ਰਹੋ। ਕੁਰਾੜਿਆਂ ਨੂੰ ਘਟਾਉਣ ਲਈ ਸੌਣ ਤੋਂ ਬਿਲਕੁਲ ਪਹਿਲਾਂ ਘੱਟ ਤੋਂ ਘੱਟ ਖਾਣਾ ਖਾਓ। ਜਿੱਥੋਂ ਤੱਕ ਸਲੀਪ ਐਪਨੀਆ ਦੀ ਗੱਲ ਹੈ, ਇਹ ਕੁਝ ਮਾਮਲਿਆਂ ਵਿੱਚ ਜਾਨਲੇਵਾ ਹੋ ਸਕਦਾ ਹੈ ਤਾਂ ਡਾਕਟਰ ਨਾਲ ਜ਼ਰੂਰ ਸੰਪਰਕ ਕਰੋ। ਆਪਣੇ ਕੁਰਾੜਿਆਂ ਦੇ ਪੈਟਰਨ ਨੂੰ ਵੇਖੋ। ਜਿੱਥੇ ਤੱਕ ਨਾਰਮਲ ਕੁਰਾੜਿਆਂ ਦੀ ਗੱਲ ਹੈ ਤਾਂ ਇਹਨਾਂ ਦਾ ਇਲਾਜ ਮੁਮਕਿਨ ਹੈ।